ਦਿੱਲੀ ਨੀਲੀ ਦੀ ਝੋਟੀ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਵੀਰ ਜੀ? ਆਪਾਂ ਜੀ ਜਗਰਾਉਂ ਤੋਂ। ਅੱਛਾ ਜਗਰਾਉਂ ਤੋਂ ਆਏ, ਠੀਕ ਹੈ। ਲੁਧਿਆਣੇ ਤੋਂ ਆਪਣਾ ਕਿੰਨਾ ਪੈ ਗਿਆ? ਲੁਧਿਆਣੇ ਤੋਂ 30 ਕਿਲੋਮੀਟਰ। ਅੱਛਾ 30 ਕਿਲੋਮੀਟਰ ਪੈ ਗਿਆ। ਹਾਂਜੀ ਹਾਂਜੀ। ਤੇ ਇਹ ਕਿਹੜੇ ਚੈਨਲ ਤੋਂ ਭਾਜੀ ਖਰੀਦੀ ਆ? ਕਿਹੜੇ ਚੈਨਲ ਤੋਂ ਭਾਜੀ ਖਰੀਦੀ ਆ? ਮਨਮੀਤ ਡੇਅਰੀ ਫਾਰਮ ਤੋਂ। ਠੀਕ ਆ, ਮਨਮੀਤ ਡੇਅਰੀ ਫਾਰਮ ਤੋਂ ਖਰੀਦੀ ਆ। ਕੱਲ ਝੋਟੀ ਦੀ ਵੀਡੀਓ ਪਈ ਸੀ, ਹਾਂਜੀ। ਚਾੜ ਦੋ ਵੀਰ ਜੀ। ਉਹ ਜੀ ਵੀਰ ਪਾ ਗਿਆ ਵੀਡੀਓ ਆਪਣੀ। ਮੇਰਾ ਬਚਾ ਲਿਆ ਮੰਨ ਲਈ